रहा है, शुगल हो रहा। इतने हमसाय वगैरह है ने, बाकी नज़दीक जाके उन्होंने बच्चियों की वीडियो तो मैं बना नहीं सकता, उन्होंने फड़ के मैं लम्बा पा लेना। इस वास्ते आप जूम आउट करके थोड़ा जहा सैड तो हो के ही इंजॉयमेंट कर रहे हैं। बाकी मलगनियाँ फुल मॉल बनाया आ अपनी उन्हों मुंडे भी इंजॉय कर रहे थे, मलगनियाँ भी कर रही। मैं घर खड़ा सी, मैं क्या भी देखा तो सही भी ये चक्कर वक्कर की आ। बाकी आ चेक कर लो, एक तकरीबन मैं डेढ़ दो कनाल के फासले से खड़ा आ, इन्ना कि तुम दिखा सकना इस उत्ते नहीं, बस इनू ही हजम कर लो। बाकी ज़्यादा हजम ना ही करो तो ठीक है, बाकी मैं आ वेख लेना तो थानू बाद दिखा दें। बाहर आया सी थानू मॉल दिखाया फुल, कोल तो जाके मैं दिखा नहीं सकता, उसकी वजह यही है कि मतलब उन्होंने को थोड़ी प्राइवेसी भी होंगी, जिन्ना ही बंदा बेशरम होए तो थोड़ी जी प्राइवेसी होंगी है, गैरत आ जाती बंदे विच समझा करो। तो फिर अगर मैं उत्थे जाके वीडियो बनांदा तो उन्हें महसूस कर जाना सी इस गल नूं, मैनू उन्हें लम्बा पा लेना सी, तो नाल फिर अपनी अपनी वीडियो भी बन जानी सी। इस वास्ते मित्रा ने नहीं जान की कोशिश की उत्थे, बाकी दूरू खड़े हो के तुहानू दिखा दिता। तो जरा दस्या करो यार, कोई नहीं थले कमेंट बॉक्स दस दया करो भी की मतलब मॉल शॉल बनता व्लॉग का कि नहीं। घर वाले ने भेजा मोटर चेक करके, आ मैं बार शादी इंजॉय कर रहा, मोटर जी है ना साढ़े पिंड का पानी है कौड़ा, खारा पानी है सारे पिंड का ही तकरीबन, तो जोड़ा मिठा पानी है ना वो जरा खाला ना यार इधर ही थोड़ा दिखा देना दस नहीं सही आ खाला जरा ना इतने चलता सी पहले कच्चा खाला, और कच्चा खाला चलन की वजह तो मतलब नाल नाल खाले दे नाल नाल मिठा पानी आ, तो सारे पिंड जी तकरीबन कजन की मोटर सड़ी पई है, कजन की चाचे के मुंडे की मोटर लगी आ, बाकी खाले दे नाल नाल घर साढ़े ही तकरीबन सारे रिश्तेदार आ जड़े आ तो नज़र आ रहे होने, आ ताए दा वो ताए दा वो साडा वो मेरे चाचे का, चार पाँच घर कट्ठे बैठे आ। तो वह मोटर जड़िया ना सारे पिंड वाले ने तकरीबन मतलब इत लाइया ने, आए की मोटर लगी है, बाकी आड़ी मोटर लगी है बहर, आ पाइप जाता घर की तरफ है सैड से, मतलब उत्तर जी टेंकी लगी है पानी पीने वाला, बाकी जो गार इस्तेमाल करने वाला वो गार ही मोटर लगी हुई है, तो वो इस्तेमाल वगैरह करीदा। इन्हें चेक करना पता नहीं की होया, धुंध पी रही आ, धुंध का पानी पै गया, मतलब जो भी चक्कर होया चल नहीं रही, वो मैं देखनी है, देख के फिर इन ऑन कर दे। इंजॉय कर बहर आया माल अल माल वाले बंदे की पईया सिरकटा गोल्ड मारक आ, मेरा ख्याल आ वे मैं फिर सूटा ला के चेक कर लिए चस आँदी है कि नहीं, बाकी पक्का सिगरेट नहीं है कच्चा ही आ। घर से ना तकरीबन 6-10 किलोमीटर का वक्फा है, वहाँ पे हमारी 4 एकड़ सरसों और 2 एकड़ जो है ना वो है, सॉरी गलत हो गया, 2 एकड़ गंदम है और 4 एकड़ सरसों है, तो वो देखने का मूड कर रहा था, बड़े दिन हो गए हैं गया नहीं, तकरीबन 1 महीना हो गया है बिल्कुल भी नहीं गया, तो आज मेरा मूड बना है तो मैंने कहा चलो जाके देख ही लेते हैं। स्कूटर तेल बड़ा पीता गया सरकार तेल मित्रा का जला से कितने लगता, और सामने पापा आ गया, अब पापा ने लै के करने आखड़ा है टैंकी अच्छ फुल भी कर दो, अच्छ 100 का तेल ना टैंकी फुल करा दी है, फिर चार ना 100 का ना कोई ना 70-60 पा टैंकी फुल करा देनी मित्रा ने, अब मेरा ख्याल है 151 रुपये हो गया, कोई नहीं इमरान खान की हुकूमत रही ना तो इन्हें हो जाना तकरीबन, चाबी कोई नहीं साइकिल मोटर की इस तरह ने तेल की टैंकी फुल करा ली है 100 इंच, बाकी लगी है चक्की लगी है, अगर साडा रंबा पिंड के नाल फर्ज गल साडा नहीं किसी का भी आंबा सा किसी का भी पिंड नाल सकता
ਦਰਬਾਰ ਤੇ ਚੰਨਣ ਪੀਰ ਦਾ ਦਰਬਾਰ ਇੱਥੇ ਮਸ਼ਹੂਰ ਆ ਅਤੇ ਮੈਂ ਸੋਚਿਆ ਤੁਹਾਡੇ ਵਾਸਤੇ ਛੋਟਾ ਜਿਹਾ ਸ਼ਾਰਟ ਜਿਹਾ ਕਲਿੱਪ ਹੀ ਲੈ ਲਾਂ ਆ ਚੀਜ਼ ਆ ਇਹਦੇ 'ਤੇ ਪਬਲਿਕ ਗੱਲਾਂ ਵਗੈਰਾ ਇੱਥੇ ਪਬਲਿਕ ਆ ਕੇ ਹਾਜ਼ਰੀ ਵਗੈਰਾ ਦਿੰਦੀ ਆ ਆਉਂਦੇ ਆ ਵੀ ਇਹਦੀ ਵਾਈਫ ਦਾ ਦਰਬਾਰ ਆ ਆਹ ਟਾਕੀਆਂ ਟੂਕੀਆਂ ਬਣੀਆਂ ਨੇ ਉੱਪਰ ਆਹ ਸਿਸਟਮ ਬਣਿਆ ਆ ਸਾਰਾ ਇੱਥੇ ਇੱਥੇ ਮੇਲੇ ਲੱਗਦੇ ਆ ਚਾਰ ਪੰਜ ਮੇਲੇ ਲੱਗਦੇ ਸੱਤ ਬਲਕਿ ਅੱਠ ਮੇਲੇ ਲੱਗਦੇ ਆ ਤੁਸੀਂ ਵੀਡੀਓ ਵੀ ਦੇਖੀ ਹੋਏਗੀ ਮੇਰੀ ਟਰੈਕਟਰ ਵਗੈਰਾ ਦੀ ਦੌੜ ਦੇਖੀ ਹੋਏਗੀ ਉਹ ਇਸੇ ਦਰਬਾਰ ਦੇ ਮੇਲੇ ਹੁੰਦੇ ਆ ਅਤੇ ਅੱਠ ਮੇਲੇ ਹੁੰਦੇ ਆ ਦਰਬਾਰ ਦੇ ਇਹ ਸਾਰਾ ਹੱਥ ਆ ਸਾਡਾ ਦੀਵਾਰ ਹੋ ਗਈ ਆ ਜਦੋਂ ਮਸਲੇ ਬਣੇ ਆ ਨਾ ਬੰਬ ਵਗੈਰਾ ਦੇ ਧਮਾਕਿਆਂ ਵਗੈਰਾ ਦੇ ਉਸ ਤੋਂ ਬਾਅਦ ਇਹਨਾਂ ਨੇ ਦੀਵਾਰ ਕਰ ਦਿੱਤੀ ਆ ਆਹ ਮਸਜਿਦ ਵਗੈਰਾ ਬਣੀ ਹੋਈ ਆ ਅਤੇ ਦਰਬਾਰ ਅਤੇ ਬਾਜ਼ਾਰ ਵਗੈਰਾ ਆ ਸਾਰੇ ਇੱਥੇ ਖਿਲੌਣੇ ਵਗੈਰਾ ਵੀ ਹੁੰਦੇ ਆ ਸਭ ਕੁਛ ਹੁੰਦਾ ਚਾਈ ਵਗੈਰਾ ਵੀ ਬਹੁਤ ਬਹੁਤ ਕੁਛ ਹੁੰਦਾ ਇੱਥੇ ਫੁੱਲ ਇੰਜੋਏ ਹੁੰਦਾ ਫੁੱਲ ਮਾਹੌਲ ਤੁਹਾਨੂੰ ਦੱਸਿਆ ਫੁੱਲ ਮਾਹੌਲ ਹੁੰਦਾ ਭਾਈ ਜੀ ਜਦੋਂ ਮੇਲੇ ਹੁੰਦੇ ਆ ਇਸ ਵਾਰੀ ਕਿਉਂਕਿ ਅੱਗੇ ਮੇਰਾ ਚੈਨਲ ਸੀ ਇੱਕ ਤਾਂ ਸ਼ੋਰ ਬਹੁਤ ਹੁੰਦਾ ਅੱਗੇ ਮੇਰਾ ਚੈਨਲ ਸੀ ਜਿਹਦੇ ਵਿੱਚ ਟਰੈਕ ਵਗੈਰਾ ਹੁੰਦੇ ਸੀ ਇਸ ਵਾਸਤੇ ਫਿਰ ਮੈਂ ਮੇਲੇ ਵਾਸਤੇ ਸ਼ੋਅ ਕਰਦਾ ਸੀ ਅੱਜ ਕੱਲ੍ਹ ਸਰਕਾਰ ਵਲੋਗਿੰਗ ਆ ਵਲੋਗਿੰਗ ਜਦੋਂ ਮੇਲੇ ਆਉਣ ਵਾਲੇ ਆ ਫਰਵਰੀ ਦੇ ਵਿੱਚ ਰੈਲੀ ਹੋਣੀ ਆ ਫਰਵਰੀ ਤੋਂ ਬਾਅਦ ਸਰਕਾਰ ਮੇਲੇ ਆ ਜਾਣੇ ਮੈਂ ਕਿਹਾ ਕਿ ਇਸ ਵਾਰੀ ਫੁੱਲ ਸ਼ੂਟਿੰਗ ਹੋਏਗੀ ਫੁੱਲ ਮਾਹੌਲ ਦਿਖਾਇਆ ਜਾਏਗਾ ਤੁਹਾਨੂੰ ਸਕੂਟਰ ਨੂੰ ਮੈਂ ਕਰ ਦਿੱਤਾ ਲਾਕ ਇੱਥੇ ਖੜ੍ਹਾ ਕਰ ਦਿੱਤਾ ਜਿਹੜੀ ਜਗ੍ਹਾ 'ਤੇ ਮੈਂ ਆਉਣਾ ਸੀ ਆਹ ਸਰਸੋਂ ਖੜ੍ਹੀ ਆ ਇਹ ਡੇਢ ਏਕੜ ਇਹ ਆ ਦਿਖਾਉਂਦਾ ਤੁਹਾਨੂੰ ਫੁੱਲ ਮਤਲਬ ਮਾਹੌਲ ਗਰਮ ਆ ਬੈਕ ਕੈਮਰੇ ਨਾਲ ਤੁਹਾਨੂੰ ਦਿਖਾਉਂਦਾ ਅਤੇ ਗੰਦਮ ਵੀ ਦੇਖਣੀ ਆ ਬਾਕੀ ਆਹ 6 ਏਕੜ ਜਿਹੜੀ ਆ ਇਹ ਮੇਰੇ ਖਤਰਾਂ ਦੀ ਆ ਆਹ 6 ਏਕੜ ਸਾਡੀ ਆ ਅਤੇ ਮਤਲਬ ਰਾਇਆ ਕਲਾਸ ਦਾ ਬਣ ਗਿਆ ਇਸ ਤਰ੍ਹਾਂ ਮਾਸ਼ਾਅੱਲਾ ਇਸ ਮਤਲਬ ਇਸ ਦਫ਼ਾ ਇੱਥੇ ਪਹਿਲੇ ਤਾਂ ਗੰਦਮ ਕਾਸ਼ਤ ਕੀਤੀ ਦੀ ਸੀ ਇਸ ਦਫ਼ਾ ਰਾਇਆ ਕਾਸ਼ਤ ਕੀਤਾ ਮਾਸ਼ਾਅੱਲਾ ਇੰਨਾ VIP ਰਾਇਆ ਖੜ੍ਹਾ ਨਾ ਕੱਦ ਦੀ ਅਗਰ ਅਸੀਂ ਗੱਲ ਕਰੀਏ ਨਾ ਅਤੇ ਤਕਰੀਬਨ ਮੇਰਾ 5 ਫੁੱਟ ਅਤੇ 7 ਇੰਚ ਕੱਦ ਆ ਮੇਰੇ ਨਾਲ ਇਹਦੀ ਲੰਬਾਈ ਜ਼ਿਆਦਾ ਹੁਣ ਫਲੀ ਚੁੱਕ ਰਿਹਾ ਕਿਉਂਕਿ ਇਹਨੂੰ ਮੈਂ ਖਾਦ ਜਿਹੜੀ ਆ ਨਾ ਯੂਰੀਆ ਉਹ ਐਕਸਟਰਾ ਪਾਈ ਸੀ ਜਿੱਥੇ ਮਤਲਬ 2 ਬੋਰੀਆਂ ਪੈਣੀਆਂ ਚਾਹੀਦੀਆਂ ਸੀ ਉੱਥੇ ਮੈਂ 3 ਪਾ ਦਿੱਤੀ ਸੀ ਇਸੇ ਤਜਰਬੇ ਵਾਸਤੇ ਵੀ ਇਸ ਦਫ਼ਾ ਇਹ ਕੀ ਕਰਦਾ ਹੈ DAP ਵੀ ਪਾਈ ਆ ਥੱਲੇ ਮਾਸ਼ਾਅੱਲਾ ਬਹੁਤ ਹੀ ਸੋਹਣਾ ਰਾਇਆ ਖੜ੍ਹਾ ਇੱਕੋ ਜਿਹਾ ਖੜ੍ਹਾ ਇੱਥੇ ਆਹ ਛੋਟਾ ਸੀ ਇਸ ਛੋਟੇ ਦੀ ਵਜ੍ਹਾ ਤੋਂ ਨਾ ਇਹਦਾ ਕੱਦ ਤਕਰੀਬਨ ਮੇਰੇ ਇਸ ਜਗ੍ਹਾ 'ਤੇ ਹੁੰਦਾ ਇਹਦਾ ਕੱਦ ਤਕਰੀਬਨ 3-4 ਫੁੱਟ ਹੋਇਆ ਖੜ੍ਹਾ ਅਤੇ ਇਹ ਛੋਟੇ ਦੀ ਵਜ੍ਹਾ ਤੋਂ ਮੈਂ ਐਕਸਟਰਾ ਖਾਦ ਪਾਈ ਸੀ ਅਤੇ ਮਾਸ਼ਾਅੱਲਾ ਬਹੁਤ ਹੀ ਸੋਹਣਾ ਖੜ੍ਹਾ ਇਹ ਆ ਗਈ ਗੰਦਮ ਗੰਦਮ ਤਾਂ ਅੱਜ ਕੱਲ੍ਹ ਇਸ ਇਲਾਕੇ ਦੇ ਵਿੱਚ ਸਾਡੇ 'ਚ ਨਾ ਤਕਰੀਬਨ ਹੋਣਾ ਉਹਦਾ 6-7 ਇੰਚ 8 ਇੰਚ ਕੱਦ ਹੋਏਗਾ ਟੋਟਲੀ ਇਹ ਖੜ੍ਹੀ ਆ ਇਹਨੂੰ ਇੱਕ ਇੱਕ ਬੈਗ DAP ਦਾ ਲਾਇਆ ਇੱਕ ਇੱਕ ਯੂਰੀਆ ਦਾ ਲੱਗ ਗਿਆ ਜਾਂ ਦੋ ਯੂਰੀਆ ਲੱਗ ਗਈਆਂ ਅਤੇ ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਰਾਇਆ ਡਿੱਗਿਆ ਵੀ ਸੀ ਬਹੁਤਾ ਲੰਬਾ ਹੋ ਗਿਆ ਸੀ ਆਹ ਵਾਹ ਜਗ੍ਹਾ ਡਿੱਗ ਪਈ ਆ ਬਾਕੀ ਆਹ ਜਗ੍ਹਾ ਤੁਸੀਂ ਦੇਖੋ ਔਰ ਕਮੈਂਟ ਬੋਕਸ 'ਚ ਲਾਜ਼ਮੀ ਦੱਸਿਆ ਜੇ ਅਗਰ ਤੁਹਾਡਾ ਤਜਰਬਾ ਹੈ ਅਗਰ ਤੁਹਾਨੂੰ ਮਹਿਸੂਸ ਹੁੰਦਾ ਕਿ 35-30-35 ਅਲ ਜਾਏਗਾ ਲਾਜ਼ਮੀ ਕਮੈਂਟ ਬੋਕਸ 'ਚ ਦੱਸਿਆ ਜੇ ਆਹ ਪਿਛਲੀ ਵਿਚਾਰੀ ਦੜ ਪਈ ਆ ਤੂੜੀ ਵਾਲੀ ਪਿਛਲੇ ਸਾਲ ਵਾਲੀ ਕੱਲ੍ਹ ਲੈ ਰਿਹਾ ਸੀ ਉਹ ਦੇਖੋ ਮੋਟਰਸਾਈਕਲ ਆ ਇੰਨੀ ਉੱਚੀ ਜਗ੍ਹਾ ਇੱਥੇ ਚੜਾਇਆ ਸੀ ਆਹ ਦੇਖੋ ਅੱਗੇ ਕਿਸੇ ਕੋਈ ਚਸਕੇ ਲੈਂਦਾ ਰਿਹਾ ਮੇਰੇ ਤਰ੍ਹਾਂ ਉਂਗਲਾਂ ਲੈਂਦਾ ਰਿਹਾ ਮੈਂ ਕਿਹਾ ਮੈਂ ਵੀ ਲੈ ਕੇ ਵੇਖ ਲਾਂ ਬਾਕੀ ਉੱਤੇ ਚੜਿਆ ਸੀ ਕੋਈ ਫੋਨ ਕਾਲ ਆਈ ਸੀ ਉਹ ਇੱਥੇ ਬੈਗ ਸੁਣਦਾ ਰਿਹਾ ਅਤੇ ਮੋਟਰਸਾਈਕਲ ਉਹ ਖੜ੍ਹਾ ਹੁਣ ਥੱਲੇ ਲਾਉਂਦੇ ਹਾਂ ਇੰਨੇ ਤੱਕ ਹੀ ਮਥੇ ਚੜਿਆ ਰੋ ਤੋ ਕੇ
ਬਹਿ ਗਿਆ ਸੀ ਵਿਚਾਰਾ। ਆਹ ਦੇਖੋ ਨਾ ਟਾਇਰ ਥੱਲੇ ਖੁੱਭ ਗਏ ਆ, ਉਹ ਇੰਨੀ ਥੱਲੇ ਨੀਵੀਂ ਜਗ੍ਹਾ ਸੀ। ਮੈਂ ਮਤਲਬ ਫੋਨ ਸੁਣਦਾ ਆ ਰਿਹਾ ਸੀ ਉੱਥੇ ਥੋੜ੍ਹਾ ਜਿਹਾ ਨਸਾ ਕੇ, ਹਾਲਾਂਕਿ ਪਿੱਛੋਂ ਨਸਾ ਚੜਾਉਂਦਾ ਨਾ ਫੁੱਲ ਉੱਥੇ ਟਿੱਬੇ 'ਤੇ ਚੜ ਜਾਣਾ ਸੀ। ਮੱਚ ਹੁਣ ਤਕਰੀਬਨ ਟਾਈਮ ਹੋ ਗਿਆ 6 ਦਾ, ਇਹਦੇ ਚੋਣੀ ਆ ਅੱਗੇ ਕੋਈ ਅੱਬਾ ਜਿਹੜਾ ਉਹ ਲੈ ਗਿਆ ਇੱਕ ਬਰਤਨ ਬੁਰਤਨ ਵੱਡੀ ਬਾਲਟੀ ਲੈ ਗਿਆ। ਚੱਲਾਂ ਮੈਂ ਹੁਣ, ਮੈਨੂੰ ਕਹਿ ਕੇ ਗਿਆ ਸੀ ਵੀ ਆਈ ਵੀਡੀਓ ਬਣਾਉਣ ਦੇ ਚੱਕਰ 'ਚ ਇੱਕ ਆਸਣਾ ਜ਼ੋਰ ਆ। ਮਿੱਤਰਾਂ ਨੇ ਮੱਝ ਚੋ ਲਈਆਂ, ਦੋ ਮੱਝਾਂ ਚੋ ਲਈਆਂ ਨੇ। ਆਹ 10 ਕਿਲੋ ਦੀ ਬਾਲਟੀ ਆ, 9 ਕਿਲੋ ਦੁੱਧ ਹੋਣਾ। ਅਤੇ ਮੈਂ ਨਾ ਅੱਜ ਦੇ ਵਲਾਗ ਦਾ ਇੱਥੇ ਹੀ ਐਂਡ ਕਰਨੇ ਆ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਢੇਰ ਸਾਰਾ ਪਿਆਰ ਦੋਵਾਂ ਯਾਦ ਰੱਖਿਓ। ਅਗਰ ਵਲਾਗ ਅੱਛਾ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਲਾਜ਼ਮੀ ਕਰ ਦਿਆ ਕਰੇ, ਚੈਨਲ ਨੂੰ ਯਾਰ ਨਾਲ ਸਬਸਕ੍ਰਾਈਬ ਕੀਤਾ ਕਰੋ, ਬੋਲ ਨਾ ਗਿਆ ਕਰੋ। ਅੱਲਾ ਹਾਫਿਜ਼।